पहले भी कई जीवन कालां दा चलिया हुंदा सी, अज तक असी भी हंडाया है। ते जदों ये शरीर देही नाश हो जाएगी करते दे हुक्म अंदर, तां उस तों बाद भी अनंत सिलसिला इसे तरह जारी रहेगा। गुरु साहब कहते कि सारा जगत जीवन इसे काल चक्कर की मार तले है, क्योंकि अखीर का झोरा, अखीर का पछतावा, अंतले समय का संता एक नवीन जीवन दान दे जाता, एक नवी जीवन चाल साड़ी जोड़ी पा जाता है। पर कदे कदाई ऐसा भी वेखण विच आता है, ज्ञानी जीव है सदा सदा सिफती ही पत होई। कोई आत्म ज्ञानी जीवन का धारनी है जिन्हों पता है कि महज आत्मा ने ही शरीर चोला धारिया है, कर्मा के हुक्म अंदर, कर्म गति की चाल अंदर, बुरबले संस्कारा की मार अंदर, एक आत्म जोत ने ही शरीर चोला धारिया है। ते जदों कर्म गति की मार भुग जाएगी, जदों किते हुए कर्मा का लेखा जोखा मुक जाएगा, जदों तमाम जीवन काल का लैण देण का हिसाब निपट जाएगा, उदों मेरे आत्मा इस शरीर जोड़ा त्याग भी जाएगी। त्यागण के कारण बड़े हो सकते ने, साधन बड़े हो सकते ने, किस ढंग नाल त्याग करना इस शरीर जोड़े का, किस तरह इस देही जोड़े ने विकसना है, नाश होना है, मिटना है, साधन बड़े हो सकते ने, बड़ी प्रकार के मौत के कारण हो सकते ने, पर गुरमुख आत्म ज्ञानी जन जानता है कि शरीर का मिलना ते शरीर का मिटना उस निराकार के हुक्म अंदर है। अनंत कला के धारनी उस महान कलाकार के हथ की खेड़े किसी शरीर की रचना रच देवे, किसी की रची रचना मिटा देवे शरीर तल दे, पर निज आत्म स्वरूप आत्म जोत जो ने साडे अंदर पा धरी है वह अमर तत् है। ते उस आत्म जोत की सफल कामयाबी, पूर्ण कामयाबी इसे विच कि एक दिन परम जोत नाल मिल जाए। गुरु साहब कहते कि परम जोत का मिलाप साड़ी आत्म चेतना लई सच्ची इज्जत का सबब है, सच्चे माण ताण का सबब है। पर यह सच्ची इज्जत पत उसे प्राप्त होंगी है जो आत्म ज्ञानी गुरमुख जिंदगी ज्योद्या इस गल का भेद इतें ही पा लेता है कि शरीर का जमना ते शरीर का मरना इस उस विधाते के विधान अंदर है। सिमरिया
दसवें पातशाह श्री गुरु गोबिंद सिंह महाराज जी स्वाब साए होना जी सहाय दसाइया पातशाह दी आत्मक जो स्वरूप हायरा जोर जारा जोर सब कला भरपूर श्री गुरु ग्रंथ साहिब महाराज जी के पाठ दीदार दर्शन दीदारिया का ध्यान करके खालसा जी बोलना जी प्यारियां सच्चाइयां दी कमाइयां दा ध्यान करके बोलना जी जिन्हां सिंघां सिंघणियां ने धरदे सी दित्ते बंधन टुटवाए चरखड़ियां चले तनारियां नाल चराए अनेकां तरां दे असहते आकाय कष्ट सहारदे होए शहीदियां प्राप्त कीतियां तिन्हां समूह शहीदों सिंघों सिंघणियों ਚੰਗਿਆਂ ਦੀ ਕਮਾਈਆਂ ਦਾ ਧਿਆਨ ਧਰਕੇ ਬੋਲਣਾ ਜੀ ਸਹਿਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕਾ ਵਾਹਿਗੁਰੂ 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 ਚਿਤਿਆਵੇ ਚਿਤਿਆ ਉਨਕਾ ਸਤਿਕਾ ਸਰਸ ਹੋਵੇ ਜਾਂ ਜਾਵੇ ਪੰਥ ਕੇ ਜਿਸੇ ਸਹਿਬ ਜੀ ਸਹਾਏ ਖਾਲਸਾ ਜੀ ਕੇ ਬੋਲ ਬਾਲੇ ਬੋਲਣਾ ਜੀ ਚੁਰਾਸੀ ਦੇ ਚੱਕਰਾਂ ਤੋਂ ਬਚਾਉਣਾ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਸ਼ ਕਰਨੇ ਪਿੱਛੇ ਪਰਿਵਾਰਾਂ ਨੂੰ ਸਾਖ ਸੰਧੀਆਂ ਨੂੰ ਆਪਿਆਂ ਦਾ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ ਸਭਨਾ ਮਰਨਾ ਆਇਆ ਛੋੜਾ ਸਭਨਾ ਪੁੱਛੋ ਜੈ ਸਿਆਣਿਆ ਆਗੈ ਮਿਰਗਨਾ ਪਉ ਨਾਨਕ ਨੇ ਚਲ ਕਰ ਬੰਦਿਓ ਗੁਰ ਕੀਓ ਬੰਧਾਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਬਹੁਤ ਹੀ ਗਮਗੀਨ ਮਾਹੌਲ ਵਿੱਚ ਕਾਕਾ ਨਵਪ੍ਰੀਤ ਸਿੰਘ ਹਨੀ ਦੀ ਹੋਈ ਬੇਵਕਤ ਮੌਤ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਇਕੱਤਰ ਹੋਈ ਸਾਧ ਸੰਗਤ ਫਤਿਹ ਦੀ ਸਾਂਝ ਪਾਓ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ 7 ਤਰੀਕ ਦਿਨ ਸ਼ੁੱਕਰਵਾਰ ਦੀ ਉਹ ਮਨਹੂਸ ਇਹ ਮੀਂਹ ਵਰਤ ਰਿਹਾ ਸੀ ਇੱਕ ਹਨੇਰੀ ਚੱਲ ਰਹੀ ਸੀ ਉਹ ਕਾਲੀ ਹਨੇਰੀ ਸਰਦਾਰ ਮਨਵਿੰਦਰ ਸਿੰਘ ਦੇ ਪਰਿਵਾਰ ਲਈ ਇੱਕ ਐਸੀ ਹਨੇਰੀ ਬਣ ਕੇ ਆਈ ਕਿ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਉਹਨਾਂ ਦਾ ਹੀਰੇ ਵਰਗਾ ਪੁੱਤਰ ਸਾਡੇ ਤੋਂ ਹਮੇਸ਼ਾ ਲਈ ਖੋ ਕੇ ਲੈ ਗਏ ਜੋ ਮਨ ਚਿੱਤ ਨਾ ਚੇਤੇ
Love, love, love.
ਬੜੇ ਪ੍ਰਕਾਰ ਦੇ
ਤੇ ਮੌਤ ਦੇ ਕਾਰਨ ਹੋ ਸਕਦੇ ਨੇ, ਪਰ ਗੁਰਮੁਖ ਆਤਮ ਗਿਆਨੀ ਜਨ ਜਾਣਦਾ ਹੈ ਕਿ ਸਰੀਰ ਦਾ ਮਿਲਣਾ ਤੇ ਸਰੀਰ ਦਾ ਮਿਟਣਾ ਉਸ ਨਿਰਾਕਾਰ ਦੇ ਹੁਕਮ ਅੰਦਰ ਹੈ। ਅਨੰਤ ਕਲਾ ਦੇ ਧਾਰਨੀ ਉਸ ਮਹਾਨ ਕਲਾਕਾਰ ਦੇ ਹੱਥ ਦੀ ਖੇੜੇ ਕਿਸੇ ਸਰੀਰ ਦੀ ਰਚਨਾ ਰਚ ਦੇਵੇ, ਕਿਸੇ ਦੀ ਰਚੀ ਰਚਨਾ ਨੂੰ ਮਿਟਾ ਦੇਵੇ ਸਰੀਰ ਤੰਦੇ, ਪਰ ਨਿਜ ਆਤਮ ਸਰੂਪ ਆਤਮ ਜੋਤ ਜੋ ਨੇ ਸਾਡੇ ਅੰਦਰ ਪਾ ਕਰੀ ਹੈ ਉਹ ਅਮਰ ਤੱਤ ਹੈ, ਤੇ ਉਸ ਆਤਮ ਜੋਤ ਦੀ ਸਫਲ ਕਾਮਯਾਬੀ ਪੂਰਨ ਕਾਮਯਾਬੀ ਇਸੇ ਵਿੱਚ ਕਿ ਇੱਕ ਦਿਨ ਪਰਮ ਜੋਤ ਨਾਲ ਮਿਲ ਜਾਏ। ਗੁਰੂ ਸਾਹਿਬ ਕਹਿੰਦੇ ਕਿ ਪਰਮ ਜੋਤ ਦਾ ਮਿਲਾਪ ਸਾਡੀ ਆਤਮ ਚੇਤਨਾ ਲਈ ਸੱਚੀ ਇੱਜ਼ਤ ਦਾ ਸਬੱਬ ਹੈ, ਸੱਚੇ ਮਾਣ ਤਾਣ ਦਾ ਸਬੱਬ ਹੈ, ਪਰ ਇਹ ਸੱਚੀ ਇੱਜ਼ਤ ਪੱਤ ਉਸੇ ਨੂੰ ਪ੍ਰਾਪਤ ਹੁੰਦੀ ਹੈ ਜੋ ਆਤਮ ਗਿਆਨੀ ਗੁਰਮੁਖ ਜ਼ਿੰਦਗੀ ਜਿਉਂਦਿਆਂ ਇਸ ਗੱਲ ਦਾ ਭੇਦ ਇੱਥੇ ਹੀ ਪਾ ਲੈਂਦਾ ਹੈ ਕਿ ਸਰੀਰ ਦਾ ਜੰਮਣਾ ਅਤੇ ਸਰੀਰ ਦਾ ਮਰਨਾ ਇਸ ਉਸ ਵਿਧਾਤੇ ਦੇ ਵਿਧਾਨ ਅੰਦਰ ਹੈ, ਸਰੀਰ ਦਾ ਮਿਲਣਾ ਅਤੇ ਸਰੀਰ ਦਾ ਵਿਛੜ ਜਾਣਾ ਉਸ ਕਰਤੇ ਦੀ ਕੁਦਰਤ ਅੰਦਰ ਹੈ, ਇਹ ਅਟਲ ਨਿਯਮ। ਇਹਦੇ 'ਤੇ ਸਾਡਾ ਆਪਣਾ ਕੋਈ ਜ਼ੋਰ ਨਹੀਂ, ਇਹਦੇ 'ਤੇ ਸਾਡਾ ਆਪਣਾ ਕੋਈ ਹੱਕ ਦਾਵਾ ਨਹੀਂ, ਕੋਈ ਮਾਲਕੀ ਨਹੀਂ। ਗੁਰੂ ਸਾਹਿਬ ਗੁਰਬਾਣੀ ਅੰਦਰ ਦੋ ਪ੍ਰਮਾਣ ਦੇ ਕੇ ਗੱਲ ਸਾਬਿਤ ਵੀ ਕਰਦੇ ਨੇ ਕਿ ਜਨਮ ਹੋਇਆ ਏ ਘਰ ਵਿੱਚ ਖੁਸ਼ੀ ਦਾ ਮਾਹੌਲ ਬਣਿਆ ਹੈ, ਵਧਾਈਆਂ ਤੇ ਸੋਹਲੇ ਗੂੰਜ ਰਹੇ ਹਨ, ਸਭ ਦੇ ਮੁੱਖ ਮਿੱਠੇ ਕਰਵਾਏ ਜਾ ਰਹੇ ਹਨ, ਪਰ ਕੀ ਕਦੇ ਅਸੀਂ ਇਹ ਵਿਚਾਰ ਕੀਤੇ ਕਿ ਜਨਮ ਕਿਉਂ ਹੋਇਆ ਹੈ, ਕੋਈ ਜਨਮ ਲੈ ਕੇ ਸਾਡੇ ਘਰ ਆਇਆ ਕਿਉਂ ਹੈ, ਕਿਸੇ ਜ਼ਿੰਦਗੀ ਨਾਲ ਸਾਡਾ ਸੰਯੋਗ ਬਣਿਆ ਕਿਉਂ ਹੈ, ਕਿਸੇ ਜੀਵਨ ਦਾ ਮਿਲਾਪ ਸਾਨੂੰ ਕਿਉਂ ਹੋਇਆ ਹੈ। ਵੈਸੇ ਤੇ ਸਵਾਲ ਕਿਸੇ ਦੇ ਅੰਦਰ ਨਹੀਂ ਪੈਦਾ ਹੁੰਦੇ, ਕਿਉਂਕਿ ਜੀਵਨ ਜਾਂ ਮੌਤ ਦੇ ਭੇਦ ਨੂੰ ਕੋਈ ਸਮਝਣ ਦੀ ਕੋਸ਼ਿਸ਼ ਕਰੇ ਇਤਨੀ ਬਾਰੀਕ ਬੀਨੀ ਹਰ ਇੱਕ ਦੇ ਹਿੱਸੇ ਨਹੀਂ ਆਉਂਦੀ। ਇਸ ਗੱਲ ਦਾ ਭੇਤ ਵੀ ਮਾਲੂਮ ਕਰਨ ਵਾਲੇ ਪਾਸੇ ਤੁਰੇ ਕਿ ਜੀਵਨ ਦਾ ਮਿਲਣਾ, ਜ਼ਿੰਦਗੀ ਦਾ ਮਿਲਣਾ, ਜਨਮ ਦਾ ਹੋਣਾ ਇਹ ਕਿਸ ਵਜ੍ਹਾ 'ਤੇ ਖੜਾ ਹੈ, ਕਿਸ ਕਾਰਨ ਕਰਕੇ ਹੈ। ਧੰਨ ਗੁਰੂ ਅਮਿਸ ਭਾਣਾ ਤਾਂ ਜੰਮਿਆ ਪਰਿਵਾਰ ਭਲਾ ਪਾਇਆ। ਗੁਰੂ ਸਾਹਿਬ ਕਹਿੰਦੇ ਕਿ ਦੁਨੀਆਂ ਦੇ ਤਲ 'ਤੇ ਨਜ਼ਰ ਮਾਰਨ ਦੀ ਤੁਹਾਨੂੰ ਲੋੜ ਨਹੀਂ। ਤੁਸੀਂ ਸੋਚਿਆ ਹੋਏਗਾ ਕਿ ਮਾਤਾ ਪਿਤਾ ਦੇ ਕਰਕੇ ਸਾਡਾ ਜਨਮ ਹੋ ਗਿਆ, ਕਿਸੇ ਪਰਿਵਾਰ ਦੀ ਬੁਨਿਆਦ ਕਰਕੇ ਹੀ ਸਾਡਾ ਜਨਮ ਹੋਇਆ ਹੈ, ਕਿਉਂਕਿ ਸਾਡੇ ਤੋਂ ਪਹਿਲੇ ਵੀ ਕੋਈ ਪਰਿਵਾਰ ਜੁੜਿਆ ਹੋਇਆ ਸੀ। ਤੁਹਾਨੂੰ ਦਿਖ ਰਿਹਾ ਹੈ ਨਾ ਉਹਦੇ ਮਹਿਜ਼ ਕਰਤੇ ਦੇ ਬਣਾਏ ਕਾਰਨ ਨੇ, ਉਸ ਪਰਮ ਸੱਤਾ ਦੇ ਬਣਾਏ ਸਾਧਨ ਨੇ। ਲੇਕਿਨ ਵਿਚਲੀ ਗੱਲ ਕੀ ਹੈ, ਭੇਦ ਵਾਲੀ ਗੱਲ ਕੀ ਹੈ, ਰਾਜ਼ ਕੀ ਹੈ ਕਿ ਤੁਸੀਂ ਆਏ ਹੋ ਇੱਥੇ, ਤੁਹਾਡਾ ਜਨਮ ਹੋਇਆ ਹੈ ਇੱਥੇ, ਤੁਹਾਨੂੰ ਜੀਵਨ ਮਿਲਿਆ ਹੈ ਇੱਥੇ, ਇਹ ਜਾਣਨਾ ਚਾਹੁੰਦੇ ਹੋ ਤੇ ਜਾਣੋ ਕਿ ਜਾਂ ਇਸ ਭਾਣਾ ਤਾਂ ਜੰਮਿਆ। ਪਰਮੇਸ਼ਰ ਦਾ ਭਾਣਾ ਹੋਇਆ ਹੈ ਤਾਂ ਕੋਈ ਜੰਮਿਆ ਹੈ ਇੱਥੇ, ਪਰਮਾਤਮਾ ਨੂੰ ਪਾਇਆ ਸੀ ਤਾਂ ਹੀ ਕੋਈ ਜਨਮ ਲੈ ਕੇ ਇੱਥੇ ਆਇਆ ਸੀ। ਉਸ ਨਿਰੰਕਾਰ ਦੀ ਰਜ਼ਾ ਹੋਈ ਸੀ, ਉਸ ਕਰਤਾ ਪੁਰਖ ਦੀ ਆਪਣੀ ਮਰਜ਼ੀ ਸੀ, ਤਾਂ ਫਿਰ ਅਸੀਂ ਤੁਸੀਂ ਸਾਰੇ ਜੀਵ ਬੇਹਤਾਰੀ ਇਸ ਜਗਤ ਵਿੱਚ ਜਨਮ ਲੈ ਕੇ ਆਏ ਸੀ। ਪਰਿਵਾਰ ਵੀ ਤਾਂ ਹੀ ਮਿਲਿਆ ਸੀ ਸਾਨੂੰ, ਕੁਟੁੰਬੀ ਸੰਬੰਧੀ, ਮਾਤਾ ਪਿਤਾ, ਭੈਣ ਭਰਾ, ਰਿਸ਼ਤੇ ਨਾਤੇਦਾਰ, ਸਭ ਜੀ ਤਾਂ ਕਰਕੇ ਹੀ ਮਿਲੇ ਸੀ ਕਿਉਂਕਿ ਰੱਬ ਦਾ ਇੰਨਾ ਹੀ ਪਾਣਾ ਸੀ, ਪਰਮੇਸ਼ਵਰ ਦੀ ਇਹੀ ਰਜ਼ਾ ਸੀ। ਹੁਣ ਜਿਸ ਦੀ ਮਰਜ਼ੀ 'ਤੇ ਸਾਡੇ
जीवन खड़ा है शायद असि भुल जाते हैं कि साड़ी मौत के नाल कदे साड़ी कोई रजामंदी नहीं बनी कोई सहमति नहीं बनी मौत नूं असी किसे हाल भी कोई परवानगी नहीं दिंदे अपनी जिंदगी विच पर की करिए मौत ते फिर भी आ जाती मौत वरत रही है पल पल घड़ी घड़ी छिन छिन देखा जाए ते सारे जगत की चाल मौत वल नूं ही तुरी जाए गुरबाणी का हुक्म है दिन ते पहर पहर ते घड़ियां आव कटै तन छिजै काल अहेरी फिरे पथिक ज्यों कहो कवण पिथ बीजै जमकाल नूं मौत दे फरिश्ते नूं मौत दे देवते नूं अजराइल नूं जां से नाम सुनदे आ जमदूत दा उस जमदूत सानू पालदा फिरदा पूरा जाल तणिया ने सानू मारने दा पूरी पूरी व्यूत बंदी कीती है पूरे पूरे वसायल बना धरे ने सारे इंतजाम कर धरे ने उहने इत्थे कि किवें ना किवें असी मौत दा ग्रास बन जाइए किवें ना किवें असी मौत दी फाही विच फस जाइए शिकारी वाला करतब निवारिया ईशु तो जमराओ ते होवे ना होवे दे विच कोई शक नहीं कि हर दिन हर पहर हर घड़ी हर निमक जसे असी उस शिकारी दे तने ताण ताण वल जां जाल वल ही जा रहे हैं निरंकारी सतगुरु धन गुरु नानक देव जी महाराज का कथन है मछली जाल ना जानिया सर खरा सका हो अथे जन्म होया है ओदा खान पान पहरन हंडाण सारा कुछ डूंगे सागर विच ही है गहरे पानी विच है ते सागर दे पानिया विच गहरे पानिया विच जन्म लेंदे आ जीवन जिउंदे आ ओ मच्छी खूब कलोला करदी है खुशी नाल तारियां लाउंदी है चंचलताई दे सुरा ने अगे एक गल होर दसी के उस मच्छी दा बेशक जीवन गहरे पानी विच है डूंगे सागर विच है पर शायद ओ मच्छी भुल जांदी है कि इस गहरे सागर विच असगाह सागर विच मेरी मौत भी छुपी हुई है जे जीवन सागर अंदर है ता बिना शक मौत भी इसे सागर अंदर है कि मैं मछुआरे ने जाल तणिया होया है उत्थे पर मच्छी जीवन दे लोभ वस जीवन दी आसा विच पर चुके उस जाल नूं वेखणा ही भुल जांदी है जिवें असी भुले होए हां सानू वी जमकाल दा तणिया ताणा किधरे दिखाई नहीं पैंदा ਜਿਹੜੇ ਰਾਹ ਸਾਨੂੰ ਜ਼ਿੰਦਗੀ ਦਾ ਸਬੱਬ ਲੱਗਦੇ ਨੇ ਜੀਵਨ ਦੀਆਂ ਅਸੀਮ ਉਚਾਈਆਂ 'ਤੇ ਲਿਜਾਣ ਵਾਲੇ ਲੱਗਦੇ ਨੇ ਜਾਪਦੇ ਨੇ ਕਦੇ ਕਦਾਈ ਉਹ ਰਸਤੇ ਵੀ ਸਾਡੀ ਮੌਤ ਦਾ ਖੌ ਬਣ ਜਾਂਦੇ ਨੇ ਕਦੇ ਕਦੇ ਉਹ ਰਾਹ ਵੀ ਸਾਡੀ ਮੌਤ ਦਾ ਸਬੱਬ ਬਣ ਜਾਂਦੇ ਨੇ ਕਿਉਂਕਿ ਵੇਖ ਹੀ ਨਹੀਂ ਸਕਦੇ ਨਜ਼ਰ ਹੀ ਨਹੀਂ ਸਾਡੀ ਉਸ ਤਰ੍ਹਾਂ ਦੀ ਇਤਨੀ ਬਾਰੀਕ ਨਜ਼ਰ ਸਾਨੂੰ ਮਿਲ ਨਹੀਂ ਸਕੀ ਕਿ ਅਸੀਂ ਵੇਖ ਸਕਦੇ ਕਿ ਜੀਵਨ ਵਿੱਚ ਹੀ ਮੌਤ ਛੁਪੀ ਹੋਈ ਹੈ ਮੱਛੀ ਵਰਗਾ ਹੀ ਹਾਲ ਹੈ ਮੱਛੀ ਨੂੰ ਪਾਣੀ ਵਿੱਚ ਜੀਵਨ ਨਜ਼ਰ ਆਉਂਦਾ ਹੈ ਪਾਣੀ ਵਿੱਚ ਖੁਰਾਕ ਨਜ਼ਰ ਆਉਂਦੀ ਹੈ ਪਾਣੀ ਵਿੱਚ ਖੇਡਣਾ ਮੱਲਣਾ ਹੰਡਾਉਣਾ ਪਹਿਰਣਾ ਸਭ ਨਜ਼ਰ ਆਉਂਦਾ ਹੈ ਉਸਨੂੰ ਪਰ ਵਿਚਾਰੀ ਉਹ ਮਾਸੂਮ ਮੱਛੀ ਮੌਤ ਵੇਖਣਾ ਹੀ ਭੁੱਲ ਜਾਂਦੀ ਹੈ ਉਹਨੂੰ ਜਾਲ ਨਹੀਂ ਨਜ਼ਰ ਆਉਂਦਾ ਮਛਲੀ ਜਾਲ ਨਾ ਜਾਣਿਆ ਸਰ ਖਾਰਾ ਸਗਾ ਅਤ ਸਿਆਣੀ ਸੋਹਣੀ ਕਿਉਂ ਕੀਤੋ ਵੇ ਸਾਹੂ ਸਤਿਗੁਰੂ ਕਹਿੰਦੇ ਕਿ ਐ ਮਛਲੀ ਤੇਰੇ ਕੋਲ ਸੂਰਤ ਬੜੀ ਖੂਬ ਹੈ ਅਤੇ ਸੀਰਤ ਵੀ ਬੜੀ ਨੇਕ ਹੈ ਤੂੰ ਸਿਆਣੀ ਵੀ ਹੈ ਬੜੀ ਸਭ ਤਰ੍ਹਾਂ ਦੀ ਪਰਚਾਵਣੀ ਤੈਨੂੰ ਗਹਿਰੇ ਪਾਣੀ ਵਿੱਚ ਕਰਨੀ ਆਉਂਦੀ ਹੈ ਪਰ ਹੈਰਾਨੀ ਇਸ ਗੱਲ ਦੀ ਹੈ ਕਿ ਤੈਨੂੰ ਮੌਤ ਕਿਉਂ ਨਾ ਦਿਖੀ ਇੱਥੇ ਤੈਨੂੰ ਮਰਨਾ ਕਿਉਂ ਨਾ ਦਿਖਾਈ ਪਿਆ ਇੱਥੇ ਤਾਂ ਮੱਛਲੀ ਦਾ ਜਵਾਬ ਧੰਨ
गुरु नानक देव जी महाराज बयान करते हैं कि जिहड़ा जिंदगी का होछा जिहा माण कर लिया सी ना, बस उसे करके मारी गई जी। जीवन का ही भरोसा करके बह गई सी, जीवन की ही आस ला के बह गई सी। ये भुलेखा ही पै गया सी कि किते ये जीवन विछड़ेगा नहीं, ये जीवन विनाश नहीं होएगा, मिटेगा भी नहीं, हथों भी नहीं गवाचेगा। बस ये होछा जा विसाह कर बैठी सी, ते जीवन दे विसाह नहीं अज काल का ग्रास बना दिता है। किते कारण पाथड़ी कार ना टले सिरा, पर सतगुरु नानक देव जी मैं सारे जगत नू दसना चाहती हाँ कि काल ते किसी दे सिरों भी नहीं टलता। ज्यो मच्छी त्यों मानसा पवे अचिंता जाल, जिमें एक दिन मच्छी अचिंते जाल विच फस के अपना जी घात करा पैंदी, तिमें बंदा भी चंगा भला जिंदगी दे राह ते तुरिया जांदा, एक दिन मौत दी फाही विच फस जांदा है, अपना जीवन घात करा पैंदा। साहिब कहिंदे कि मच्छी ते बंदे विच मानस विच कोई बहुता फर्क नहीं है, फर्क है ही नहीं। मच्छी भी पानी नो जीवन समझ बैठती है, ते मानस भी बंदा भी इस पव सागर संसार नो जीवन मन के बह जाता है। पर इस पव सागर संसार बारे ते गुरबाणी का कथन है कि इत्थे ते मौत की शर्त ते ही आना हुंदा है। साडा अनेक जतन कर काल सताए, मरण लिखाए मंडल मैं आए। ऐथे ते असी सब मरना लिखा के ही पैर पाते हाँ, ऐसा ते अज तक कोई भी ना आया वेख्या जिदा इत्थे मरना ही ना होया होवे। जो भी आया है सब मर के ही इत्थों गए, जिन्ने भी शरीर आए, जिन्ने भी दैहिक रूप आए, मानस रूप आए। गल की संपूर्ण सृष्टि भी यही चाल है कि जो उपजो सो बिनस है, परो आज के काल। गुरमत का कहना है कि जो भी आया है मरना लिखा के आया है, हर एक का जन्म मौत की शर्त ते ही होया है। ये शर्त साढ़े जमदे ही थाप दिती गई सी कि एक दिन मरना पड़ेगा तुहानू जरूर। मरण लिखाए मंडल में आए, जीवन साजे माए। आस उम्मीद ते साडा जीवन कायम है, असी अज तक यही मनिया कि जीवे आसा मरे निरासा। लेकिन गुरबाणी सानू कुछ होर भी समझाती है। सतगुरु कहते तुसी ते बेशक आस बन के जीवन जी रहे हो, बड़ी लंबी उम्र की आस बना धरी है, पर तुहाडे तो उपर भी कोई होर बैठा है ना, तुहाडे तो उपर भी कोई डाढ़ा है, बलवान है, सर्वशक्तिमान है, जिन्हें तुहाडी रचना रची सी, तुहानू जीवन दे के इत्थे भेजिया सी, तुहाडी थाप ना थाप के तुहानू इत्थे कल्लिया सी। जानते हो कि ओदी भी कोई मर्जी चलती हुंदी, ओदी भी कोई रजा हुंदी है, ओदा भी कोई हुक्म हुंदा है, ओदा भी कोई भाणा हुंदा है। सारी जीवन कालना किसे गुरमुख जल्दी, बस करते दे भाणे नूं पछाणन विच ही बीतदी है। लेकिन असी शायद अजे तक गुरमुखताई दे राह ते पैर नहीं पाया, इस करके असी अज तक अपने तो उपर किसी नूं वेख भी नहीं सके, समझ ही नहीं सके कि जीवन डोर किसी होर दे हथ भी है। जीवन कला का दाता कोई होर भी वड्डा है, डाढ़ा है। चलो ये गल बात बेशक साडी समझ तो परे होएगी, क्योंकि इतनी बारीकी विच असी अज तक जा नहीं सके, पर धन गुरु अर्जन देव जी महाराज का हुक्म है
के मता करे पच्छम कहताई पूर्व हीले जात खिन मह था पुथपन हारा अपन हाथ मतांत स्याणप कहु कामनात जो अनरूपे ओ ठाकुर मेरे होए रही हो बात असी ते मता पकाया सी के पच्छम दिशा वल जाना है कोई कम काज सवारना है पर करते नूं नहीं परवान साडा पच्छम वाले पासे जाना ओदी ते मर्जी ही कुछ होर है ओदी रजा है कि असी पूरब दिशा जाइए तां साहिबां दा हुक्म है कि तुसी भावें लख वा लगा थको पच्छम दिशा वल जाने दी लेकिन वो सदा टे परमात्मा नूं जे तुहाडा पूरब वाले पासे जाना कबूल है ना तां तुसी हर हाल पूरब वाले पासे ही जा खड़ोगे गल दिशा दी नहीं है गल जम्मण ते मरण दे सारी जिंदगी दी दौड़ भज उमर भर दी नठ भज सारे जफर असी इसलिए जानदे हां कि जीवन कायम दायम रहे तंदुरुस्ती बनी रहे जीवन सत्ता बनी रहे जीवन गुजारने लिए सारे साधन बने रहन सहूलता बनिया रहन सुख भोग बने रहन ता उम्र ता जिंदगी असी एको ही मशक्कत करते हैं पर एक दिन ऐसा भी होता है कि अचानक ही पता लग जाए कि चंगा भला कोई बैठा बिठाया ही काल वस हो गया चंगा भला कोई गल्लां बातां करदा ही काल वस हो गया है कुछ दिन पहले जिस नाल बड़ी सोच नाल गल बात हुई सी पर अज फौत हो गया है अज लचलाना हो गया हैरानी हुंदी है कि उम्र भर दी जी तोड़ कोशिश हुंदी है जीवने लई पर मौत अचानक ही आ पैंदी है हुण इत्थे वेखणा पैंदा है कि मौत पिछे किसकी मर्जी कम करदी है जिन्हों असी कहते हैं रब दी मर्जी बाबा फरीद जी वर्गे आत्म ज्ञानी महापुरशां दा दरवेशां दा कौल असी बड़ी वेरा ऐसे वक्त पढ़ते सुनते हैं आखदे ने के दरियावे कन्ने बगला बैठा केल करे ते हंज नु अचिंते बाज पए तिस रब ते केलां विसरियां जो मन चित ना चेते सन सो गाली रब कीआं बाबा फरीद जी वर्गे महान दरवेशां ने ते साफ स्पष्ट लख जो कारनामा साढ़े चित चेते भी नहीं हुंदा ना कई वेरा वो कारनामा रब अंजाम दे देता है गल उन्हां ने भी मौत दी ही कीती गल उन्हां ने भी जन्म जीवन दे विछोड़े दी ही कीती परमात्मा ने ही भेजिया बाजी करते दा भेजिया होया मौत रूपी कारण है ही मौत रूपी साधन है ही असी किस जीवन की आस विच बैठे हाँ किस जिंदगी का लोभ धार के बैठे हाँ आखरों केड़ी जीवन सत्ता है जिदा सानू लालच कायम है एथे ते वेखण ते ही पता लगता है कि उस सच्चे रब ने ते सारियां दे जीवन ते सिर मौत खड़ा रखी मरना उन्हें अटल वरता रखिया है जिन्नी मर्जी मताए किस दी रचना रचनी है किस नूं जीवन दा मौका देना है ते किस दी चंगी भली बनी बनाई रची रचाई रचना नूं मिटा देना है ढा देना है उन्हें साढ़े तो कोई मसलत नहीं पुछनी साडा कोई मशवरा नहीं लैना साढ़े पासों कोई सलाह नहीं मंगनी असी बेशक अपनी अकली घोड़ी जिन्नी मर्जी दौड़ा थकीए मौत दे कारण भी जानण दी कोशिश करिए मौत दी वजह दी तक जाइए तह तक जाइए जीवन क्यों विगुचिया जीवन क्यों विछड़िया
ਬੜੇ ਹਾਲ ਵਸਾਇਲ ਕਰਕੇ ਅਸੀਂ ਕਾਰਨ ਢੂੰਡਣੇ ਦੀ ਕੋਸ਼ਿਸ਼ ਕਰੀਏ, ਪਰ ਗੁਰੂ ਸਾਹਿਬ ਕਹਿੰਦੇ ਇੱਥੇ ਤੁਹਾਡੀਆਂ ਸਿਆਣਪਾਂ ਕੰਮ ਨਹੀਂ ਆਉਣੀਆਂ। ਸਿਆਣਪ ਕਾਹੂ ਕਾਮਨਾਤ ਜੋ ਅਨਰੂਪਿਓ ਠਾਕੁਰ ਮੇਰੇ ਹੋਏ ਰਹੀ ਉਹ ਬਾਤ। ਜੋ ਮੇਰੇ ਠਾਕੁਰ ਨੇ ਮੇਰੇ ਮਾਲਕ ਨੇ ਅਨੁਰੂਪਿਆ ਹੈ, ਸਭ ਕੁਛ ਉਸੇ ਦੇ ਮੁਤਾਬਕ ਹੋਇਆ ਹੈ। ਜਨਮ ਹੋਇਆ ਹੋਣਾ ਹੀ ਸੀ, ਜੀਵਨ ਜੀਵਿਆ ਹੈ ਜੀਵਣਾ ਹੀ ਸੀ, ਮੌਤ ਹੋ ਗਈ ਹੈ ਤੇਰੇ ਬਾਰੇ ਵੀ ਸਾਨੂੰ ਸਦ ਕਬੂਲ ਕਰਨਾ ਪਏਗਾ ਕਿ ਮੌਤ ਨੇ ਹੋਣਾ ਹੀ ਸੀ, ਮੌਤ ਨੇ ਆਉਣਾ ਹੀ ਸੀ। ਬਸ ਮੁਸ਼ਕਿਲ ਇੱਥੇ ਹੀ ਆ ਪੈਂਦੀ ਹੈ ਸਾਨੂੰ, ਕਿਉਂਕਿ ਜਿੱਥੇ ਕੁਛ ਵਿਛੜੇ, ਜਿੱਥੇ ਕੁਛ ਗਵਾਚੇ, ਜਿੱਥੇ ਕੁਛ ਹੱਥੋਂ ਛੁੱਟ ਜਾਏ, ਉਹ ਗੱਲ ਸਾਨੂੰ ਚੰਗੀ ਨਹੀਂ ਲੱਗਦੀ, ਸਾਡੇ ਮਨੋਂ ਨਹੀਂ ਪਾਉਂਦੀ। ਤਾਂ ਫਿਰ ਅਸੀਂ ਸਿਲਸਿਲਾ ਸ਼ੁਰੂ ਕਰਦੇ ਹਾਂ ਰੁਦਨ ਵਿਰਲਾਪ ਦਾ, ਹਾਲ ਬਹਾਰਿਆਂ ਦਾ, ਕੂਕ ਪੁਕਾਰ ਦਾ। ਸਦ ਸਦ ਸੌ ਸੌ ਉਲਾਮੇ ਰੱਬ ਦੇ ਸਿਰ ਮੜਦੇ ਹਾਂ। ਕਈ ਦਫ਼ਾ ਐਸਾ ਵੀ ਹੁੰਦਾ ਹੈ ਕਿ ਆਪਣੀਆਂ ਕੀਤੀਆਂ ਕਰਨੀਆਂ ਦੇ ਬਾਰੇ ਵੀ ਖਿਆਲ ਆ ਜਾਂਦਾ ਹੈ ਕਿ ਕਿਸ, ਖਾਸ ਕਰਕੇ ਮੌਤ ਵੱਲ ਹੀ ਇਸ਼ਾਰਾ ਕਰਦੇ ਹਾਂ ਅਸੀਂ। ਪਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਪਾਵਨ ਬਾਣੀ ਅਲਾਣੀਆਂ ਵਿੱਚ ਸਮਝਾ ਕੇ ਗਏ ਨੇ ਕਿ ਬਾਬਾ ਰੋਵੋ ਜੇ ਕਿਸੇ ਰੋਵਣਾ, ਜਾਨੀਅੜਾ ਬੰਦ ਪਠਾਇਆ ਹੈ, ਲਿਖਿਆੜਾ ਲੇਖ ਨਾ ਮਿਟੀ ਹੈ। ਸਾਰਿਆਂ ਨੂੰ ਚੈਦਿਨ 'ਚ ਪ੍ਰਤੀਤ ਹੁੰਦਾ ਹੈ ਕਿ ਕਿਸੇ ਦਾ ਮਰਨਾ ਇੱਕਦਮ ਵਰਤ ਗਿਆ, ਕਿਸੇ ਦੀ ਮੌਤ ਅਚਨ ਚੇਤ ਹੀ ਪੈ ਗਈ ਹੈ, ਕਿਸੇ ਦਾ ਮਰਨਾ ਅਚਾਨਕ ਹੀ ਹੋ ਗਿਆ ਹੈ। ਸਤਿਗੁਰੂ ਕਹਿੰਦੇ ਇੱਦਾਂ ਕਦੇ ਕੁਛ ਨਹੀਂ ਹੋਇਆ। ਇਹਦੇ ਕਰਤੇ ਦੇ ਦਰ ਦਾ ਸੁਨੇਹਾ ਹੈ, ਸੱਚੇ ਦੀ ਦਰਗਾਹ ਦਾ ਸੁਨੇਹਾ ਹੈ। ਜਾਣਦੇ ਹੋ ਇਹ ਸੁਨੇਹੇ ਦੀ ਲਿਖਤ ਸਾਡੇ ਜੰਮਦਿਆਂ ਹੀ ਸਾਡੇ ਨਾਲ ਲਿਖ ਕੇ ਆਉਂਦੀ, ਜੰਮਦੇ ਸਾਰ ਹੀ ਸਾਡਾ ਇਹ ਨਿਯਤ ਤੌਰ 'ਤੇ ਥਾਪਿਆ ਜਾਂਦਾ ਹੈ ਕਿ ਕਦੋਂ ਮਰਨਾ ਹੈ, ਕਿੱਥੇ ਮਰਨਾ ਹੈ, ਕਿਸ ਹਾਲ ਮਰਨਾ ਹੈ। ਅਤੇ ਫਿਰ ਜਦੋਂ ਸੱਚਮੁੱਚ ਮਰਨਾ ਵਰਤ ਜਾਂਦਾ ਹੈ, ਮੌਤ ਵਰਤ ਜਾਂਦੀ ਹੈ, ਤਾਂ ਸਾਡੇ ਵੱਲੋਂ ਤਾਂ ਭਾਵੇਂ ਰੋਸ, ਗਿਲੇ, ਸ਼ਿਕਵੇ, ਸ਼ਿਕਾਇਤਾਂ ਦਾ ਦੌਰ ਚੱਲ ਪਵੇ, ਪਰ ਗੁਰਮੁਖ ਰੂਹਾਂ ਪਛਾਣ ਲੈਂਦੀਆਂ ਨੇ ਕਿ ਹਾਕਾਰਾ ਆਇਆ ਜਾਂ ਤਿਸ ਪਾਇਆ। ਇਹ ਮੌਤ ਦਾ ਸੁਨੇਹਾ ਤਾਂ ਤਾਂ ਹੀ ਆਇਆ ਹੈ ਕਿਉਂਕਿ ਰੱਬ ਨੂੰ ਇੱਦਾਂ ਹੀ ਪਾਇਆ ਹੈ। ਬੜੀ ਦਫ਼ਾ ਰੱਬ ਦੀ ਭਾਵਨੀ, ਰੱਬ ਦੀ ਮਰਜ਼ੀ ਸਾਨੂੰ ਮਨਜ਼ੂਰ ਨਹੀਂ ਹੁੰਦੀ, ਪਰ ਕਰੀਏ ਤਾਂ ਕੀ ਕਰੀਏ। ਜਦੋਂ ਕੁਛ ਸਾਨੂੰ ਮਨਜ਼ੂਰ ਨਹੀਂ ਹੁੰਦਾ, ਉਦੋਂ ਜ਼ਰੂਰ ਸਾਡੇ ਰੱਬ ਨੂੰ ਮਨਜ਼ੂਰ ਹੁੰਦਾ ਹੈ ਉਹੀ ਕੁਛ। ਗੱਲ ਤਾਂ ਇਹੀ ਸਮਝਣ ਵਾਲੀ ਸੀ, ਪਰ ਅੱਜ ਤੱਕ ਅਸੀਂ ਸਮਝ ਨਾ ਸਕੇ। ਸਤਿਗੁਰਾਂ ਨੇ ਇਸ ਗੱਲ ਨੂੰ ਸਮਝਾਉਣ ਵਾਸਤੇ ਹੁਕਮ ਲਾਗੂ ਕੀਤਾ ਕਿ ਜੋ ਹੋਆ ਹੋਵਤ ਸੋ ਜਾਣੈ, ਪ੍ਰਭ ਆਪਣੇ ਕਾ ਹੁਕਮ ਪਛਾਣੈ। ਦੁੱਖ ਦੀ ਮਾਰ ਪਈ ਹੋਵੇ ਨਾ ਤਾਂ ਹੁਕਮ ਰਜ਼ਾ ਦੀ ਖੇਡ ਸਮਝ ਨਹੀਂ ਆਉਂਦੀ, ਪਾਣੇ ਦਾ ਸਬਕ ਮਿੱਠਾ ਨਹੀਂ ਲੱਗਦਾ। ਸਿਆਣੇ ਕਹਿੰਦੇ ਨੇ ਕਿ ਇਸ ਸਬਕ ਨੂੰ ਸਮਝਣ ਲਈ, ਹੁਕਮ ਰਜ਼ਾ ਅਤੇ ਭੇਦ ਨੂੰ ਪਾਉਣ ਲਈ ਇੱਕ ਸਮਤੋਲ ਹਾਲਤ ਚਾਹੀਦੀ ਹੈ, ਇੱਕ ਸਮਰੂਪ ਹਾਲਤ ਚਾਹੀਦੀ ਹੈ, ਪੂਰਨ ਸਹਿਜ ਟਿਕਾਓ ਦੀ ਹਾਲਤ ਚਾਹੀਦੀ ਹੈ। ਨਾ ਤਾਂ ਬੰਦਾ ਬਹੁਤਾ ਖੁਸ਼ੀਆਂ ਵਿੱਚ ਖੀਵਾ ਹੋਏ, ਆਪਾਂ ਗਵਾ ਕੇ ਭੰਗੜੇ ਪਾਏ, ਅਤੇ ਨਾ ਹੀ ਬੰਦਾ ਗਮਾਂ ਅਤੇ ਰਸਾਤਲ ਵਿੱਚ ਡੁੱਬਿਆ, ਝੂਰ ਕੇ, ਰੋਸੇ ਕਰਕੇ, ਰੁਦਨ ਕਰ ਕਰਕੇ ਆਪਣਾ ਆਪ ਗਵਾਏ। ਇਤਨੀ ਉੱਚੀ ਨੀਵੀਂ ਹਾਲਤ ਨਹੀਂ ਚਾਹੀਦੀ, ਸਮ ਹਾਲਤ ਚਾਹੀਦੀ ਹੈ, ਸਮਤੋਲ ਅਵਸਥਾ ਚਾਹੀਦੀ ਹੈ। ਜਿਹਨੂੰ ਗੁਰਮਤ ਨੇ ਨਾਮ ਦਿੱਤਾ, ਗੁਰਬਾਣੀ ਨੇ ਨਾਮ ਦਿੱਤਾ ਸਹਿਜ ਅਵਸਥਾ ਦਾ। ਸਾਡਾ ਸਹਿਜ ਇੱਦਾਂ ਗੱਲਾਂ ਬਾਤਾਂ ਨਾਲ ਕਾਇਮ ਨਹੀਂ ਰਹਿੰਦਾ,
ਕਿਉਂਕਿ ਖੁਸ਼ੀਆਂ ਦਾ ਵੀ ਸਾਡੇ ਮਨ 'ਤੇ ਖੂਬ ਅਸਰ ਹੁੰਦਾ ਹੈ ਅਤੇ ਗਮ ਦਾ ਵੀ ਦੁੱਖ ਦਾ ਵੀ ਸ਼ੋਕ ਦਾ ਵੀ ਵਿਛੋੜੇ ਦਾ ਵੀ ਸਾਡੇ ਮਨ 'ਤੇ ਬੜਾ ਗਹਿਰਾ ਅਸਰ ਹੁੰਦਾ ਹੈ। ਜਦੋਂ ਇਤਨਾ ਡੂੰਘਾ ਅਸਰ ਅਸੀਂ ਕਬੂਲਣ ਦੀ ਹਾਲਤ ਵਿੱਚ ਹੁੰਦੇ ਹਾਂ ਤਾਂ ਫਿਰ ਮੁਸ਼ਕਿਲ ਹੈ ਕਿ ਸਾਨੂੰ ਹੁਕਮ ਦਾ ਭੇਦ ਪਤਾ ਲੱਗੇ, ਰਜ਼ਾ ਜਾਂ ਪਾਣੀ ਬਾਰੇ ਕੁਛ ਪਤਾ ਲੱਗੇ, ਨਹੀਂ ਲੱਗ ਸਕਦਾ। ਇਸੇ ਕਰਕੇ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਸਾਨੂੰ ਸਹਿਜ ਟਿਕਣ ਵਾਸਤੇ ਕੁਛ ਸੁਝਾਉ ਦਿੱਤੇ ਨੇ ਕਿ ਜੇ ਗੁਰਮਤ ਨੂੰ ਪਛਾਣਨਾ ਹੈ, ਗੁਰਮੁਖ ਜੀਵਨ ਪਦਵੀ ਦੇ ਧਾਰਨੀ ਹੋਣਾ ਹੈ, ਰੱਬ ਦੀ ਰਜ਼ਾ ਨੂੰ ਪਛਾਣਨਾ ਹੈ, ਰੱਬ ਦੀ ਮਰਜ਼ੀ ਨੂੰ ਪਛਾਣਨਾ ਹੈ, ਤਾਂ ਘੱਟੋ ਘੱਟ ਤੁਹਾਡੀ ਅੰਦਰੂਨੀ ਹਾਲਤ, ਤੁਹਾਡੀ ਮਨੋਦਸ਼ਾ, ਤੁਹਾਡੀ ਆਤਮਕ ਅਵਸਥਾ ਜ਼ਰਾ ਐਦਾਂ ਦੀ ਹੋਣੀ ਚਾਹੀਦੀ ਹੈ। ਬਹੁਤਾ ਦੁਖੀ ਬੰਦਾ ਵੀ ਇਹ ਗੱਲਾਂ ਨਹੀਂ ਸਮਝ ਸਕਦਾ ਅਤੇ ਬਹੁਤਾ ਸੁੱਖ ਰਹਿਣਾ ਇਨਸਾਨ ਵੀ ਇਹਨਾਂ ਗੱਲਾਂ ਨੂੰ ਨਹੀਂ ਪਛਾਣਦਾ। ਅਤੇ ਜੋ ਹੁਕਮ ਸੱਚੇ ਪਾਤਸ਼ਾਹ ਨੇ ਸਾਰੇ ਜਗਤ ਲਈ ਆਖਿਆ, ਸਮੂਹ ਸੰਗਤਾਂ ਦੀ ਝੋੜੀ ਪਾਇਆ, ਉਹਦੇ ਬੋਲ ਕੀ ਨੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁੱਖ ਸੁਨੇਹ ਅਰ ਭੈ ਨਹੀਂ ਜਾਗੈ, ਕੰਚਨ ਮਾਟੀ ਮਾਨੈ ਰਹਾਉ, ਨਹਿ ਨਿੰਦਿਆ ਨਹਿ ਉਸਤਤ ਜਾਗੈ, ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹਿ ਨਿਆਰੋ, ਨਾਹੀ ਮਾਨ ਅਪਮਾਨਾ, ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹਿ ਨਿਰਾਸਾ, ਕਾਮ ਕ੍ਰੋਧ ਜਿਹ ਪਰਸੇ ਨਾਹਨ, ਤਿਹ ਘਟ ਬ੍ਰਹਮ ਨਿਵਾਸਾ। ਇਹ ਕੁਛ ਨਿਸ਼ਾਨੀਆਂ ਬਿਆਨ ਕੀਤੀਆਂ ਨੇ ਸੱਚੇ ਪਾਤਸ਼ਾਹ ਨੇ ਕਿ ਸਮ ਅਵਸਥਾ, ਸਹਿਜ ਅਵਸਥਾ ਵਿੱਚ ਟਿਕਣ ਵਾਲੇ ਦੇ ਇਹ ਲੱਛਣ ਹੁੰਦੇ ਨੇ। ਇਹ ਉਸ ਪੁਰਖ ਦੇ ਜੀਵਨ ਲੱਛਣ ਨੇ ਜਿਹੜਾ ਸਹਿਜ ਧਾਰ ਕੇ ਰੱਬ ਦੇ ਹਰ ਹੁਕਮ ਨੂੰ ਪਛਾਣਦਾ ਹੈ ਅਤੇ ਹਰ ਰਜ਼ਾ ਵਿੱਚ ਰਾਜ਼ੀ ਰਹਿੰਦਾ ਹੈ, ਹਰ ਭਾਣੇ ਨੂੰ ਪਛਾਣਦਾ ਹੈ। ਹੁਣ ਜੇਕਰ ਅਸੀਂ ਆਪਣੀ ਗੱਲ ਕਰਾਂਗੇ ਤਾਂ ਸਾਡਾ ਤਾਂ ਇਹੀ ਦਾਅਵਾ ਚੱਲੇ ਆਉਂਦਾ ਹੈ ਅੱਜ ਤੱਕ ਕਿ ਸਹਿਜ ਬਾਰੇ ਬੋਲਣਾ, ਹੁਕਮ ਮੰਨਣ ਬਾਰੇ ਕਹਿਣਾ, ਪਾਣਾ ਮੰਨਣ ਬਾਰੇ ਬਿਆਨ ਕਰਨਾ ਬੜਾ ਸੌਖਾ ਹੈ, ਬੜਾ ਸੌਖਾ ਹੈ। ਪਰ ਜਦੋਂ ਸਿਰ ਪੈਂਦੀ ਹੈ ਨਾ, ਉਦੋਂ ਇਹ ਸਮਝ ਆਉਂਦੀ ਹੈ ਕਿੱਦਾਂ ਕੋਈ ਪਾਣਾ ਮੰਨ ਸਕੇ, ਕਿੱਦਾਂ ਕੋਈ ਹੁਕਮ ਨੂੰ ਮੰਨ ਸਕੇ, ਕਿੱਦਾਂ ਕੋਈ ਰਜ਼ਾ ਵਿੱਚ ਰਾਜ਼ੀ ਰਹਿ ਸਕੇ। ਗੁਰਮਤ ਦਾ ਕਹਿਣਾ ਹੈ ਕਿ ਗੱਲ ਵਾਕਿਆ ਹੀ ਸੱਚੀ ਹੈ, ਹਰ ਹਾਰੀ ਸਾਰੀ ਦੇ ਵਸ ਦਾ ਰੋਗ ਨਹੀਂ ਅਤੇ ਹਰ ਐਰੇ ਗਹਿਰੇ ਬੰਦੇ ਦੀ ਜ਼ਰੂਰਤ ਵੀ ਨਹੀਂ ਹੈ ਕਿ ਉਹ ਸੱਡਾ ਅੱਡੇ ਦੇ ਬਲਵਾਨ ਹੁਕਮ ਦੀ ਪਛਾਣ ਕੋਈ ਪਾ ਸਕੇ। ਸੱਚਾਈ ਇਹੋ ਹੀ ਹੈ ਕਿ ਭਾਣਾ ਮੰਨੇ ਬਿਨਾਂ ਕਿਸੇ ਦਾ ਗੁਜ਼ਾਰਾ ਵੀ ਨਹੀਂ ਹੁੰਦਾ। ਬਸ ਫਰਕ ਇੰਨਾ ਹੈ ਕਿ ਕੋਈ ਸਹਿਜ ਵਿੱਚ ਟਿਕ ਕੇ ਭਾਣਾ ਮੰਨ ਲੈਂਦਾ ਹੈ, ਸਬਰ ਵਿੱਚ ਰਹਿ ਕੇ ਭਾਣਾ ਮੰਨ ਲੈਂਦਾ ਹੈ, ਜ਼ਬਤ ਵਿੱਚ ਕਾਇਮ ਰਹਿ ਕੇ ਭਾਣਾ ਮੰਨ ਲੈਂਦਾ ਹੈ, ਅਤੇ ਕੋਈ ਸਾਡੇ ਵਰਗਾ ਰੋਹ ਧੋ ਕੇ ਭਾਣਾ ਮੰਨਦਾ ਹੈ। ਬਿਨਾਂ ਬੱਧੀ ਰਾਤਾਂ ਬੱਧੀ ਹਫ਼ਤੇ ਮਹੀਨੇ ਸਾਲਾਂ ਬਈ ਆ ਜਾਂਦਾ ਹੈ ਜਦੋਂ ਅਸੀਂ ਕਬੂਲ ਕਰਦੇ ਹਾਂ, ਉਸ ਡਾਂਡੇ ਅੱਗੇ ਸਿਰ ਝੁਕਾ ਕੇ ਹੀ ਕਹਿ ਦਿੰਦੇ ਹਾਂ ਕਿ ਆਪੇ ਹਰ ਇੱਕ ਰੰਗ ਹੈ, ਆਪੇ ਬਹੁਰੰਗੀ, ਜੋ ਦਿਸ ਭਾਵੈ ਨਾਨਕਾ ਸਾਈ ਗੱਲ ਚੰਗੀ, ਕਿਉਂਕਿ ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੈ ਸਿਉਂਦੀ ਜੇ। ਜ਼ਿੰਦਗੀ ਇੱਕ ਐਦਾਂ ਦੀ ਵਸਤੂ ਹੈ ਨਾ ਜਿਹਦੇ 'ਤੇ ਅਸੀਂ ਦਾਅਵਾ ਨਹੀਂ ਕਰ ਸਕਦੇ, ਦੂਜਿਆਂ ਦੀ ਜ਼ਿੰਦਗੀ ਦਾ ਤਾਂ ਭਲਾ ਕੀ ਦਾਅਵਾ ਕਰਨਾ, ਕੀ ਮਾਣ ਕਰਨਾ, ਜਦੋਂ ਕਿ ਸਾਡੀ ਆਪਣੀ ਜ਼ਿੰਦਗੀ ਵੀ ਸਾਡੇ ਹੱਥ ਵਸ ਨਹੀਂ ਹੈ, ਸਾਡਾ ਆਪਣਾ ਜੀਵਨ ਵੀ ਸਾਡੇ ਹੱਥ ਵਸ ਨਹੀਂ। ਅਤੇ ਗੁਰੂ ਅਮਰਦਾਸ ਜੀ ਮਹਾਰਾਜ ਸਮਝਾ ਰਹੇ ਨੇ ਕਿ ਜਿਸਨੇ ਵਸਤੂ ਦਿੱਤੀ ਸੀ
ਜਦੋਂ ਉਹੀ ਲੈ ਜਾਂਦਾ ਇਲਾ ਸੀ ਕਿਸ ਦੇ ਸਿਰ ਧਰੀਏ ਜਦੋਂ ਵੇਖਦੇ ਆ ਤੇ ਇੰਨਾ ਹੀ ਪਤਾ ਲੱਗਦਾ ਏ ਕਿ ਦੇਣ ਵਾਲਾ ਵੀ ਉਹੀ ਸੀ ਤੇ ਅੱਜ ਖੋਣ ਵਾਲਾ ਵੀ ਉਹੀ। ਬਾਰਾਂ ਦੇ ਵਧੀਕ ਬਾਣੀ ਅੰਦਰ ਦਰਜ ਆਏ ਇਸ ਮੁਬਾਰਕ ਸਲੋਕ ਅੰਦਰ ਸਤਿਗੁਰੂ ਬਿਆਨ ਕਰਦੇ ਨੇ ਕਿ ਸਰਪੈ ਸਰਪੈ ਸਦਾ ਸਦਾ ਨੀਵੈ ਗਈ ਵਿਹਾਈ। ਥੋੜਾ ਮਿਲਦਾ ਜੀਵਨ ਬੰਦਾ ਸੋਚ ਸੋਚ ਲੈ ਜਾਏ
पुनः चुका देखिमा बक्षण। आप सभी संगता पली प्रकार जानो ही हो गया जब गुरु कर दे परम सेवक पाई से पाई नवनीत सिंह जी हो रहा थी अंतिम अरदास शामिल होने वास्ते गुरु चरणा विखे इकत्र हुए हैं। इसलिए समूह संगता वालों सतगुरां दे हजूर बिछड़ी रू दे नमित अरदास बेनती होए कि सच्चे पातशाह जी आप काका नवनीत सिंह जी नू सदीव काल अपने चरणा दा निवास बख्शना आवागमन दे चक्करां तो बचाई रखना। ਉਹਨਾਂ ਦੇ ਨਮਿਤ ਬੜੀ ਸੁਣੀ ਗਈ ਬਾਣੀ ਦਾ ਕੁੱਲ ਫਲ ਉਹਨਾਂ ਨੂੰ ਬਖਸ਼ਣਾ ਅਤੇ ਪਿੱਛੇ ਰਹਿੰਦੇ ਪਰਿਵਾਰ ਦੇ ਜੀਆਂ ਨੂੰ ਗੁਰਮਤ ਅਨੁਸਾਰ ਭਾਣਾ ਮੰਨਣ ਦਾ ਬਲ ਬਖਸ਼ਦੇ ਹੋਏ ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ ਦਾ ਟੇਕੇ ਵੀ ਨਿਵਾਜਣ। ਇਤਨੀ ਸੇਵਾ ਪ੍ਰਵਾਨ ਕਰਨਾ ਜੀ ਗੁਣਾ ਕਰਨਾ ਚਿਤਾਰਨਾ ਆਓ ਹਮ ਦੀ ਵਾਰ ਦੀ ਸਮਾਪਤੀ ਕਰੀਏ। ਰਾਮ ਕਲੇ ਮਹਲਾ ਤੀਜਾ ਅਨੰਦ ਇੱਕੋ ਜੋਤਿ ਸਭਾਵੈ ਨਾਨਕਾ ਸਾਈ ਗੱਲ ਚੰਗੀ
अरदास श्री को अंकार श्री वाहेगुरु जी के पते वाह श्री प्रभुति जी के पातशाह दसवीं दसम भगवती सिमर का गुरु नानक ने ध्याए फिर अमृतगौर ते अमरदास रामदास अहिंसाए अर्जन हर गोविंद नाम सिमरौ श्री हराए श्री हर कृष्ण ध्याए है जिस रठ्यान सब दुख जाए एक बहादुर सिमरिया कार नौ निध्यावै ताए सब जाए होना जी सहाय दसवें पातशाह श्री गुरु गोविंद सिंह महाराज जी सब जाए होना जी सहाय दसाइया पातशाहिया दी आत्मक जो स्वरूप हायरा जोर जारा जोर सरकला भरपूर श्री गुरु ग्रंथ साहिब महाराज जी दे पाठ दीदार दर्शन दीदारिया का ध्यान करके खालसा जी बोलना जी प्यारियां सच्चाइयां दी कमाइयां दा ध्यान धरके बोलना जी जिन्हां सिंघां सिंघणियां ने धरदे सी दित्ते बंधन टुटवाए चरखड़ियां चढ़े तन आरियां नाल चराए अनेकां तरां दे असहते आकाए कष्ट सहारदे होए शहीदियां प्राप्त कीतियां वाहेगुरु सहाय खालसा जी के बोल वाले बोलना जी सिखान दाना सिरदान नाम दान श्री अमृतसर साहिब जी दे दर्शन इशनान चौंकियां झंडे गुंगे जुगो जुगा टल धर्म का जकार सिखे के संस्वसन संग गौना काम क्रोड़ो ओंकारों तो बचाना सिखां दा मन नीवा मत उचे मत पत्कार का कर पुरख वाहेगुरु हे अकाल पुरख वाहेगुरु अपने पंथ दे सदा सहाय दाता जीओ श्री ननकाणा साहिब ते गुरु धामा जिन्हां तों गुरु खालसे पंथ नूं छोड़िया गया है इन्हां दे खुले दर्शन दीदार अते सेवा सुहागा दान प्यारे खालसा जी नूं बख्शियो निमाणियां दे मान सतगुरु जी नेताणियों के तान सतगुरु ने उठ्यों की ओर ने गत्यों के गत ने धर्यों के धर्यासयां दे आसित तार पाशा आपियां दे हुक्म नामे अनुसार यही चिरी लिखिया ते हुक्म कमाए कले आवै नानका सदे उठ्यों जान मुख वाक अनुसार सरदार नवदीप सिंह जी जो या जो आपियां तो आज लिखा के ऐसी ਮੈਂ ਪਿਛੇ ਕੀਰਤਨ ਕਰਿਓ ਨਿਰਮਾਨ ਜੀਓ ਏਸੋ ਗੋਪਾਲ ਪੜ ਸਦਿਓ ਹਰ ਕਥਾ ਪੜੈ ਪ੍ਰਾਣ ਜੀਵਨ ਮੁਖ ਵਾਕ ਅਨੁਸਾਰ ਕੀਰਤਨ ਜਸਨ ਨੇ ਕੀਰਤਨ ਕੀਤਾ ਕ੍ਰਿਸ਼ਨ ਵਿਖਾਣ ਹੋਏ ਨੇ ਕੀਰਤਨ ਵਿਖਿਆਨ ਦਾ ਪ੍ਰਭਾਵ ਕਾਕਾ ਨਵਨੀਤ ਸਿੰਘ ਜੀ ਰੂਹਾਂ ਨੂੰ ਸ਼ਾਂਤੀ ਨੂੰ ਬਖਸ਼ਾਉਣਾ ਚੁਰਾਸੀ ਦੇ ਚੱਕਰਾਂ ਤੋਂ ਬਚਾਉਣਾ ਆਪਣੇ ਚਰਨਾਂ ਦੇ ਵਿੱਚ ਨਵਾਸ ਬਖਸ਼ਿਸ਼ ਕਰਨੇ ਪਿੱਛੇ ਪਰਿਵਾਰਾਂ ਨੂੰ ਸਾਖ ਸੰਧੀਆਂ ਨੂੰ ਆਪੀਆਂ ਦਾ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ ਜੋ ਮਾਈ ਭਾਈ ਨੇ ਆਪ ਜੀ ਦੇ ਦਰਬਾਰ ਦੀਆਂ ਹਾਜ਼ਰੀਆਂ ਭਰੀਆਂ ਨੇ ਸਮੂਹ ਮਾਈ ਭਾਈ ਦੀਆਂ ਹਾਜ਼ਰੀਆਂ ਆਪਣੇ ਦਰਬਾਰਾਂ 'ਚ ਪ੍ਰਵਾਨ ਕਰਨੀਆਂ ਸੰਤਾਂ ਦੇ ਕਦਮ ਕਦਮ ਰੇਖੇ ਵਿੱਚ ਲਾਉਣੇ ਗੁਰਮੁਖ ਪਰਿਵਾਰ ਵੱਲੋਂ ਆਪਣੀਆਂ ਦਿਆ ਜੋਰ ਅਣਕ ਪ੍ਰਕਾਰ ਭੋਜਨ ਬਹੁ ਕੀ ਆ ਬਹੁ ਭਜਨ ਮਿਸ਼ਟਾਏ ਕਰੀ ਪਾਸਾ ਸੋਚ ਪਵਿੱਤਰਾ ਹੁਣ ਲਾਗੋ ਭੋਗ ਹਰ ਰਾਏ ਆਪਣੇ ਅੰਦਰ ਪ੍ਰਵਾਨ ਹੋਇਆ ਪ੍ਰਸ਼ਾਦ ਆਪਣੀਆਂ ਦੇ ਸੰਤਾਂ ਦੇ ਰਸਨਾ ਲਾਇਕ ਹੋਵੇ ਜੋ ਜੀ ਸ਼ਕਾ ਸੋ ਆਪਣੀਆਂ ਦਾ ਸਵਾਸ ਸਵਾਸ ਨਾਮ ਜਪੈ ਆਪ ਆਪਣੇ ਹੁਕਮ ਨਾਲ ਬਖਸ਼ਿਸ਼ ਕਰਕੇ ਸੰਤਾਂ ਨੂੰ ਕਿਰਤਾਰਥ ਬਖਸ਼ਿਓ ਸਾਧ ਸੰਗਤ ਦੀ ਅਰਦਾਸ ਗੁਰਮੁਖ ਪਰਿਵਾਰਾਂ ਦੀ ਅਰਦਾਸ ਆਪਣੀਆਂ ਦੇ ਚਰਨਾਂ ਕਮਲਾਂ ਪਾਸ ਸਹੀ ਪਿਆਰੇ ਮਿਲਣਾ ਜਿਨ੍ਹਾਂ ਮਿਲਿਆ ਆਪਣੀਆਂ ਦਾ ਨਾਮ ਚਿੱਤ ਆਵੇ
ਬਨਾਨਕ ਨਾਮ ਚੜ੍ਹਦੀ ਕਲਾ ਇਹ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੁਹਰਾਇਆ ਗਿਆ ਪਹਿਆ ਕਾਲ ਕੀ ਤਵੈ ਚਲਾਇਓ ਸਤ ਸਿਖਣ ਕੋ ਹੁਕਮ ਹੈ ਗੁਰੂ ਮਾਨਿਓ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਜੋ ਪ੍ਰਭੋ ਮਿਲ ਪਹੁੰਚੈ ਕੋਈ ਸ਼ਬਦ ਮੈਂ ਰਾਜ ਕਰੇਗਾ ਖਾਲਸਾ ਆਕੀ ਰਹਿ ਨਾ ਕਵਾਰ ਹੋਏ ਸਭ ਮਿਲਣਗੇ ਬਚੈ ਸ਼ਰਨ ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋਤਰੇ ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰ ਉਤਾਰ ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰ ਉਤਾਰ ਸਵਨਾ ਮਰਨਾ ਆਇਆ ਛੋੜਾ ਸਵਨਾ ਪੁੱਛੋ ਜੈ ਸਿਆਣਿਆ ਆਗੈ ਮਿਲਣ ਕੇ ਨਾ ਰਾਣਾ ਰੌਣ ਕੋਰੈ ਰੰਗਣਾ ਤੁੰਗ ਫਕੀਰ ਵਾਰੇ ਆਪੋ ਆਪਣੀ ਕੋਈ ਨ ਬੰਧੈ ਧੀਰ ਆਪੇ ਹਰ ਕਰੰਗੈ ਆਪੇ ਗੌਰੰਗੀ ਜੋਤ ਪਾਵੈ ਨਾਨਕਾ ਸਾਈ ਗੱਲ ਚੰਗੀ ਜਿਸਕਾ ਤਨ ਮਨ ਧਨ ਸਭ ਤਿਸਕਾ ਸੋਈ ਸੁਰ ਸੁਜਾਨੀ ਤਿਨੇ ਸੁਣਿਆ ਦੁੱਖ ਦੁੱਖ ਮੇਰਾ ਜਿਸਕਾ ਤਨ ਮਨ ਧਨ ਸਭ ਤਿਸਕਾ ਸੋਈ ਸੁਗੜ ਸੁਜਾਨੀ ਤਿਨੇ ਸੁਣਿਆ ਦੁੱਖ ਸੁਖ ਮੇਰਾ ਤੋ ਬਿੰਦ ਨੀਕੇ ਖਟਾਨੀ ਜੀ ਕੇ ਇੱਕ ਨਹੀਂ ਪੈਮਾਨੇ ਆਪ ਜਤਨ ਕਰ ਰਹੇ ਬਹੁਤ ਤੇਰੇ ਤਿੰਨ ਦਿਲ ਨੀ ਕੀਮਤ ਜਾਨੇ ਰਹਾਓ ਅੰਮ੍ਰਿਤ ਨਾਮ ਨਿਰਬੋਲ ਕਹੀਰਾ ਗੁਰਦੀਨੋ ਮੰਤਾਨੇ ਡਿਗੈ ਨ ਡੋਲੈ ਦ੍ਰਿੜ ਕਰ ਰਹੋ ਪੂਰਨ ਹੋਏ ਤ੍ਰਿਪਤਾਨੇ ਹੋਏ ਜੋ ਵੀ ਚਮ ਤਮ ਕਸ਼ੋਤੇ ਤਿਨਕੀ ਬਾਤ ਬਿਲਾਨੇ ਅਲੰਕਾਰ ਮਿਲ ਥੈਲੀ ਹੋਈ ਹੈ ਤਾਤੇ ਕਣਕ ਵਖਾਨੇ ਪ੍ਰਗਟੋ ਜੋਤ ਸਹਿ ਸੁਖ ਸੋਭਾ ਬਾਜੇ ਅਨਹਤ ਬਾਨੇ ਕਹੋ ਨਾਨਕ ਨਿਚਰ ਘਰ ਬਾਂਧਿਓ ਗੁਰ ਕੀਓ ਬੰਧਾਨੇ ਪ੍ਰਗਟੋ ਜੋਤ ਸਹਿ ਸੁਖ ਸੋਭਾ ਬਾਜੇ ਅਨਹਤ ਬਾਨੇ ਕਹੋ ਨਾਨਕ ਨਿਚਰ ਘਰ ਬਾਂਧਿਓ ਗੁਰ ਕੀਓ ਬੰਧਾਨੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਸਾਂ ਪਾਤਸ਼ਾਹਾਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਬਹੁਤ ਹੀ ਗੰਭੀਰ ਮਾਹੌਲ ਵਿੱਚ ਕਾਕਾ ਨਵਪ੍ਰੀਤ ਸਿੰਘ ਹਨੀ ਦੀ ਹੋਈ ਬੇਵਕਤ ਮੌਤ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਇਕੱਤਰ ਹੋਈ ਸਾਧ ਸੰਗਤ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। 7 ਤਰੀਕ ਦਿਨ ਸ਼ੁੱਕਰਵਾਰ ਦੀ ਉਹ ਮਨਹੂਸ ਸ਼ਾਮ ਜਦੋਂ ਅਸਮਾਨ ਦੇ ਵਿੱਚ ਬੱਦਲਾਂ ਦਾ ਹਨੇਰਾ ਛਾਇਆ ਹੋਇਆ ਸੀ, ਜਦੋਂ ਤੇਜ਼ ਹਵਾ ਇਹ ਮੀਂਹ ਵਰਸ ਰਿਹਾ ਸੀ, ਇੱਕ ਹਨੇਰੀ ਚੱਲ ਰਹੀ ਸੀ। ਉਹ ਕਾਲੀ ਹਨੇਰੀ ਸਰਦਾਰ ਮਨਵਿੰਦਰ ਸਿੰਘ ਦੇ ਪਰਿਵਾਰ ਲਈ ਇੱਕ ਐਸੀ ਹਨੇਰੀ ਬਣ ਕੇ ਆਈ ਕਿ ਉਹਨਾਂ ਦੇ
ਪਰਿਵਾਰ ਦੇ ਵਿੱਚੋਂ ਉਹਨਾਂ ਦਾ ਹੀਰੇ ਵਰਗਾ ਪੁੱਤਰ ਸਾਡੇ ਤੋਂ ਹਮੇਸ਼ਾ ਲਈ ਖੋ ਕੇ ਲੈ ਗਏ।